ਨਜ਼ਮ ਹੁਸੈਨ ਦਾ ਲਿਖਿਆ ਕਿਕਰੀਆਂ ਦਾ ਗਾਵਣ ਹੈ ਜੀ ਖਰਮੀਆਂ ਤਲੀਆਂ ਮਿੱਟੀ ਵਿੱਚ ਮਿੱਟੀ ਪੈਰ ਲਿਫਲਿਫ ਉੱਭਰਦੀਆਂ ਬਾਹੀਂ ਚੋ ਸਰਦੇ ਬੇਆਵਾਜ਼ੇ ਬੋਲ ਚੁਮਾ ਰ ਸਾਡਾ ਹੁਣ ਪਿਆ ਪਿੰਡ ਪਿੰਡ ਸ਼ਹਿਰੋ ਸ਼ਹਿਰ ਕੋਈ ਵੇਖੇ ਨਾ ਵੇਖੇ ਨਾ ਲੱਗੇ ਕਿਸੇ ਐ ਲੇਖੇ ਰੁੱਤ ਫਿਰ ਜਾਣੀ ਹੈ ਕਿਕਰੀਆਂ ਦਾ ਸਰਾਪਾ ਕਿਸੂ ਲਿਖਣਾ ਹ ਇਹਨਾਂ ਦਾ ਸੋਣ ਕਿਸੇ ਨੂੰ ਪੌਂਦਾ ਤਾਂ ਕੋਈ ਲਿਖਦਾ ਪਰ ਸੋਣ ਪੌਂਦਾ ਤਾਂ ਜੇ ਕੋਈ ਅੱਖ ਕਿਕਰੀ ਨੂੰ ਵੇਖਦੀ ਉਹ ਆਪ ਦਸਿੰਡੀਆਂ ਨੇ ਪਈਆਂ ਇਸ ਜੋੜ ਅੰਦਰ ਜੋ ਸਾਡੀਆਂ ਤੱਲੀਆਂ ਖਰਮੀਆਂ ਨੇ ਤੇ ਮਿੱਟੀ ਵਿੱਚ ਪੈਰ ਹੋਵਣ ਪਾਉਣ ਮਿੱਟੀ ਰੰਗੀਆਂ ਹੀ ਹਾਂ ਆਸਾਂ ਮਿੱਟੀ ਕਤ ਬੋਲੀ ਏਸ ਤੇ ਚੁੱਪੀ ਬੁਲਿੰਦੀ ਏ ਬਾਵਾ ਬਣ ਲਗਰਾ ਝੂਲਦੀਆਂ ਨੇ ਬਾਦ ਦੇ ਸੰਗ ਪੱਤਰ ਨੱਚਦੇ ਝੂਮਰ ਖੇਡਦੇ ਨੇ ਹਰ ਥਾਂ ਮੌਜੂਦ ਨੇ ਕਿਕਰੀਆਂ ਪਿੰਡ ਹੋਵੇ ਭਾਵੇਂ ਸ਼ਹਿਰ ਕੋਈ ਵੇਖੇ ਜਾਂ ਨਾ ਵੇਖੇ ਇਕ ਕਿਸੇ ਲੇਖੇ ਵਿੱਚ ਆਵਣ ਭਾਵੇਂ ਨਾ ਆਵਣ ਰੁੱਤ ਦਾ ਫਿਰਨੀ ਹੈ ਕਿਕਰੀ ਨਿਸ਼ਾਨ ਹੈ ਰੁੱਤ ਦਾ ਰੁੱਤ ਬਦਲਣ ਦਾ ਸਦ ਹੈ ਵੇਲੇ ਦੇ ਨਾਲ ਨਵੇਂ ਥੀਵਣ ਦਾ ਬਿਨਾ ਕਿਸੇ ਇਲਾਨ ਬਿਆਨ ਦੇ ਇਸ਼ਤਿਹਾਰ ਮਸ਼ਹੂਰੀ ਦੇ ਆਪਣੇ ਹੋਵਣ ਦਾ ਪੱਕ ਹੈ ਕਿਕਰੀ ਨੂੰ ਸੋ ਰੁੱਤ ਨੂੰ ਬਦਲਣ ਹਾਰ ਹੈ ਕਿਕਰੀ ਦਾ ਫੁੱਲਣ ਤੇ ਹਰੀਆਵਲ ਦਸ ਪਾਉਂਦੀ ਹੈ ਰੁੱਤ ਦੀ ਲੇਖੇ ਤਾਂ ਉਹ ਲਗਤਾ ਹੈ ਜੋ ਵਸਤ ਮੰਡੀ ਵਿਕੇ ਉਸ ਦਾ ਹੀ ਲੇਖਾ ਲਿਖਿਆ ਜਾਂਦਾ ਹੈ ਜੇ ਮੁੱਲ ਨਾ ਪਵੇ ਤਾਂ ਲੇਖਾ ਕਾਤਾ ਕਿਕਰੀ ਦਾ ਕੀ ਮੁੱਲ ਪਾਉਣਾ ਹੈ ਮੰਡੀ ਨੇ ਜਿਸ ਦਾ ਹੁਸਨ ਵੇਖਣ ਵਾਲੀ ਆਖੀ ਹੈ ਨਹੀਂ ਵਿਹਾਰ ਕੋ ਪਰ ਨਹੀਂ ਖਬਰੀ ਇਹੋ ਤਾਂ ਹੁਸਨ ਹੈ ਕਿ ਕਿਕਰੀ ਦਾ ਜੋ ਰਾਸਵਾਲ ਵਿਹਾਰ ਦੀ ਅੱਖੋਂ ਔਲੇ ਹੈ ਕਿਕਰੀ ਅਜੀ ਆਜ਼ਾਦ ਹੈ ਤੇ ਆਪਣੇ ਰੁੱਤ ਫੇਰਨ ਦੇ ਕੰਮ ਆਰੇ ਲਕੀ ਹੈ ਝੂਮਰ ਨਾਚ ਹੈ ਲੋਕਾਈ ਦਾ ਰਲ ਨੱਚਿਆ ਜੁੜਨ ਤੇ ਖਿੰਡਣ ਹੈ ਤਾਲ ਨਾਲ ਤਾਲ ਇੱਕ ਹੈ ਰਲ ਨੱਚਦਿਆਂ ਦੀ ਅੰਦਰ ਵੀ ਬਾਹਰ ਵੀ ਕਮ ਤਾਲ ਵਿਚੂੰ ਹੀ ਇਹ ਨਾਚ ਤਾਲ ਉਸਰੀ ਬੋਲਣ ਤੇ ਪੈਰੇ ਹੋਏ ਤੇ ਵਿਗਾਰੀ ਜੁੱਪਿਆ ਤਨ ਬਾੰਦ ਦੇ ਅੰਦਰ ਹੀ ਨੱਚ ਕੇ ਆਪਣੀ ਖੁਲ ਮਨਾਉਂਦਾ ਹੈ ਤਾਈਉ ਜੀ ਹੁੰਦਾ ਇਹ ਪਿਆ ਕਿ ਕਿਰੀ ਆਮ ਸਾਦੀ ਨਿਮਾਣੀ ਹਸਤੀ ਏ ਜੋ ਸਜਾਵਟ ਦੇ ਕੰਮ ਨਹੀਂ ਆਉਂਦੀ ਜਿਸ ਨੂੰ ਸ਼ੋਕੇਸਾਂ ਤੇ ਗੁਲਦਾਨਾ ਵਿੱਚ ਨਹੀਂ ਸਜਾਇਆ ਜਾਂਦਾ ਜਿਵੇਂ ਗੁਲਾਬ, ਗੁੱਟਾ, ਮਰਵਾ ਤੇ ਕੌਲ ਏ ਖਸ਼ਬੂ ਤੇ ਰੰਗ ਇਨਾਂ ਫੁੱਲਾਂ ਦਾ ਖਾਸਾ ਹੈ ਜੋ ਖਾਸਾ ਲਈ ਹੀ ਹੈ ਕਿ ਕਿਰੀ ਤਾਂ ਥਲਾਂ ਉਜਾਣਾ ਦਾ ਸ਼ਿੰਗਾਰ ਹੋਈ ਇਹਦੇ ਫੁੱਲ ਕਿਸ ਵੇਖੇ ਸੁੰਗੇ ਇਹਨਾਂ ਦਿਸਨੇ ਫੁੱਲ ਤੇ ਇਹਨਾਂ ਛੋਈ ਖਸ਼ਬੂ ਹੈ ਜੋ ਕਿਕਰੀ ਦੇ ਕੰਡੇ ਤੇ ਪਤਨਾ ਦੇ ਜੀਵ ਤੇ ਬੁੱਲ ਹੋਵਣ ਨਾਲ ਗਾਵਣ ਬਣੀ ਹੈ گنڈੇ ਦੀ ਚੋਬ ਤੇ ਪੱਤਰ ਦਾ ਘਰਵਾ ਹੋਵਣ ਰਲ ਇਸ਼ਕ ਕਥਾ ਕਤਦਾ ਹੈ ਇਹੋ ਇਸ਼ਕਾਥਾ ਸੁਣਨ ਕੀਤੇ ਪੱਖੂ ਡਾਲ ਤੇ ਆ ਬੈੰਦੇ ਨੇ ਸੁਣ ਕਹਾਣੀ ਪ੍ਰੀਤ ਦੀ ਉਡ ਫੁੱਟ ਜਾਂਦੇ ਨੇ ਅੱਗੇ ਕਹਾਣੀ ਕਰਨ ਕੀਤੇ ਧੁੰਦ ਵਿੱਚੋਂ ਚਾਨਣ ਲੱਪਣ ਕੀਤੇ ਮਿਲਣ ਲਾਜ਼ਮ ਹੈ ਇੱਕ ਛੋਰਾ ਹੀ ਗੱਲ ਸੁਣਾਉਂਦੀ ਹੈ ਇਕ ਛੋਰਾ ਹੀ ਗੱਲ ਸੁਣਾਵਣੀ ਧੁੰਦ ਹਟਾਵਣ ਹੈ ਧੁੰਦ ਅੱਖੀਆਂ ਅੱਗੇ ਆਇਆ ਜਾਲਾ ਹੀ ਹੈ ਉਪਰ ਤੇ ਬੇਗਾਨਗੀ ਦਾ ਜੋ ਮਿਲਣ ਨਾਲ ਹੀ ਛੱਟਦਾ ਹੈ ਬੋਲ ਇਕ ਹੋਵਣ ਗੱਲ ਇਕ ਸੁਰ ਹੋਵੇ ਤਾਂ ਗਾਵਣ ਬਣਨ ਤੇ ਹਾਜੀਪ ਤੇ ਚੜ ਗਵਣ ਇਸ਼ਕ ਕਥਾਕਰਨ ਸੁਖਾਲਾ ਨਹੀਂ ਰੂਪ ਬਟਾਉਣਾ ਪੈਂਦਾ ਹੈ ਸੁਰ ਤਾਲ ਬਦਲਾਉਣਾ ਪੈਂਦਾ ਹੈ ਤਾਈਓ ਇਸ਼ਕ ਰੂਤ ਪਰਤਦੀ ਹੈ ਕੰਡੇ ਦੀ ਚੋਪ ਪੱਖੂ ਬਣਾਈ ਦੀ ਚੁੰਝ ਨਾਲ ਟਕਰਾਈ ਤਾਂ ਦੁੱਖ ਦੀ ਸਿਆਣ ਥੀਵੇ ਇਹਾ ਝੁਮਰ ਹੈ ਬੇਆਵਾਜ਼ਾ ਕਿਕਰੀਆਂ ਦਾ ਜੋ ਨਿਸ਼ਾਨ ਹੈ ਕਮੀਆਂ ਕਸਬੀਆਂ ਦੀ ਜੁੜਤ ਦਾ ਐ ਜੋ ਆਪ ਚੁਪਨੇ ਪਰਿਨਦਾ ਕੀਤਾ ਕੰਮ ਇਹਨਾਂ ਦੇ ਹੋਣ ਦਾ ਗਵਾਹ ਹੈ ਐ ਨਿਮਾਣੇ ਜਿਨ੍ਹਾਂ ਦਾ ਨਾ ਰੰਗ ਨਾ ਰੂਪ ਇਹ ਹੀ ਕਲਰਾਠੇ ਵਿਹਾਰ ਵਿੱਚ ਇਸ਼ਕ ਰੂਤ ਪਰਤਾਪ ਸੰ ਤਨ ਦੀ ਜਰੀ ਵਗਾਰ ਨੇ ਅੰਦਰ ਵਸਤਾ ਨੇ ਮਰਨ ਨਹੀਂ ਦਿੱਤਾ ਸਗੋਂ ਬਾਹਰ ਦੇ ਕੋਚ ਤੇ ਰੰਗ ਰੂਪ ਦੀ ਘਾਟ ਨੇ ਹੱਥੋਂ ਇਸ ਦੀ ਸਾਮ ਕੀਤੀ ਹੈ ਕੋਲ ਗੁਲਾਬ ਤੇ ਗੁੱਟਾ ਮਰਵਾ ਕੋਲ ਗੁਲਾਬ ਤੇ ਗੁੱਟਾ ਮਰਵਾ ਧਰਗਲ ਤਸਤੀ ਫੁੱਲ ਨੇ ਥਾਲ ਦੀ ਤਲੀ ਦੀਆਂ ਅਸਾਂ ਹਾਂ ਕਲੀਆਂ ਖੇੜ ਕਿਕਰੀ ਰੰਗ ਹੋਈਆਂ ਕੰਡਾ ਜੀਪ ਤੇ ਪੱਤੀਆਂ ਬੁੱਲ ਨੇ ਨੇ ਕਥਾ ਜੈ ਸੁਣਨੀ ਹੋਵੇ ਪੱਖੀ ਹੋ ਡਾਲ ਤੇ ਆਵੇ ਧੁੰਦ ਚੋਂ ਲਸ ਜੇ ਪੁੰਨਣੀ ਹੋਵੇ ਸਾਡੀ ਉਹਦੀ ਚੁੰਝ ਮਿਲ ਖੁਲੇ ਗਾਵਣ ਰੁੱਤ ਪਰਤਾਵੇ